एकता टीवी ते जुड़ बैठे दर्शको, साडे वल्लों आप जी नूं प्यार भरी जय गुरदेव जय वाल्मीकी सत श्री अकाल जय भीम जय पात। श्रोतियो आत्मक विचार प्रोग्राम विच आप जी सेवा विच जो असीं अज दा प्रोग्राम लैके आए हां वो इंसान दे जामे बारे संगतां दे नाल असीं सांझे विचार करांगे कि उस कुल मालक परमात्मा ने इंसान दा जामा आपां नूं किस करके बख्शिया, आपां इत्थे आके की करन लग पए, इस बारे विचार करन लई अज मेरा साथ दे रहे हन मेरे नाल हन चमनलाल शीमार जी। चमनलाल शीमार जी जय गुरदेव जी। धन गुरदेव जी। अपने उन्हां दे नाल बैठे हन कुलदीप बैंस जी। जय गुरदेव जी। सत श्री अकाल जी। सत श्री अकाल। ते उन्हां दे नाल बैठे हन कुंदन कुंदन झुंट जी। कुंदन झुंट जी जय गुरदेव जी। जय भीम सत श्री अकाल जी। जय गुरदेव जी। जय भीम सत श्री अकाल। और सारे महापुरुषां नूं धन्नवाद आशीर्वाद मंगदे हां सारे। दर्शको सानू ये इंसान दा जन्म बड़ी लंबी यात्रा तो बाद मिलिया, हुण सवाल पैदा हुंदा कि मिलिया किस काम वास्ते। आपां आख सकदे हां कि मालक दी बंदगी करन वास्ते, उसकी भगती करन वास्ते, उसकी पूजा करन वास्ते। सतगुरु दास महाराज जी ने अपनी बाणी दे विच सानू उपदेश दिता। गुरु साहब फरमाउंदे हन कि दुर्लभ जन्म पुन फल पायो, बिरता जात अविवेक है, राजे इंद्र समफ ग्रहासन बिन हर भगत कहो के लिख। मनुख का जन्म दुर्लभ है। हुण गुरु साहब सानू समझाउंदे हन कि पुन फल पायो तो भाव है कि 14 जन्म दे श्रेष्ठ कर्मां दा फल सानू ये इंसान दा गुरमुख होए जामा मिलिया। पर आपां की कर रहे हैं? सतगुरु गुरदास महाराज जी ने सानू अपनी बाणी दे अंदर फरमाया कि बिरथा जात अविवेका तो भाव है विचार तो बिना बीजदा जा रहा। आपां विचार ही नहीं कर रहे कि इस इंसानी जामे दा मकसद की है। गुरमुखो आपां सिर्फ दुनिया दी माण वड़ियाई दे पिछे ही भज रहे हां। आपां सोचते हां कि दुनिया साडी वाह वाह करे, साडा नां दीआं प्लेटां धार्मिक स्थानां उपर लग जाण, संगमरमर उपर साडा नां लिखिआ जावे। सतगुरु गुरु रविदास महाराज जी सानू खबरदार करदे हन, आप जी बयान करदे हन कि जेकर राजे इंद्र वांग इसनूं स्वर्गां दा राज क्यों ना मिल जावे तां वी उसदा भी कोई फायदा नहीं। हुण इत्थे गुरमुख इक सवाल वड्डा बहुत खड़ा हुंदा क्योंकि क्यों फायदा नहीं, मतलब फायदा क्यों नहीं। इस करके फायदा नहीं कि सतगुरु रविदास जी ने फरमाया कि बिन हर भगत कहो के लिख। गुरु साहब समझाते हैं कि हरि की भागी तो बगैर, मालक की भागी तो बगैर आप उस मालक के नाल गुरमुख मिलाप नहीं कर सकते। भगवान वाल्मीकि जी ने भी अपनी बाणी श्री योग श्रेष्ठ महारामायण के अंदर त्रेते युग में इसका वर्णन किया कि स्वर्गों के कहे दोष हैं। भगवान वाल्मीकि जी ने बराग प्रकरण के शुरू में जिक्र करते हैं कि स्वर्गों के दोष की हैं। वेदा के अंदर स्वर्गों तक ही वार्ता मिलेगी, इस तो उपर की गल नहीं मिलेगी। भगवान वाल्मीकि जी ने फरमाया कि स्वर्गों के विच एक वो इंसान हैं जिन्हों के ज्यादा चंगे कर्म हैं ज्यादा चंगे पुन हैं, वो स्वर्गों के उत्तम सुख को प्राप्त करते हैं। दूसरे वो हैं जिन्हों के मध्यम पुन हैं, वो स्वर्गों के मध्यम सुख को गुरमुखो प्राप्त करते हैं। तीसरे वो इंसान हैं जो छोटे पुन वाले हैं, वो स्वर्गों के थोड़े ही सुख को भोगते हैं। एक उत्तम ते दूसरे मध्यम ते तीसरे छोटे सुख के अधिकारी हैं।
अपने अपने कर्मों के अनुसार भगवान वाल्मीकि जी के दस अनुसार जो आप तो उच्चे बैठे दिखाई देते हैं ते वो उत्तम सुख नूं भोगते हैं उन्होंने देख के इस इंसान के मन अंदर तृष्णा पैदा होंगी कि उसको भी उत्तम सुख की प्राप्ति होनी चाहिए। हुण गुरमुख इत्थे विचार करना आपां वी तृष्णा कौन करता है, साडा मन करता है। इस करके हरेक पूर्ण महात्मा ने अपनी बाणी अंदर मन की हद ब्रह्म तो उपर जाण की गल अपनी बाणी अंदर की। दूसरी कड़ी अंदर भगवान वाल्मीकि जी ने जिक्र किया कि जेडे स्वर्गों में मरम सुख नूं भोगदे हन उन्होंने मन अंदर क्रोध पैदा होता है कि ये दूसरे इंसान उन्होंने बराबर क्यों बैठे हैं। तीसरी कड़ी में भगवान वाल्मीकि जी ने फरमाया कि जो उन्होंने तो हेठां बैठे हैं पाप तीसरे तरह के सुख नूं भोगदे हैं, दूसरे तरह के सुख भोगण वालों के मन में हंकार पैदा होता है कि असीं भी तीसरे तरह के सुख भोगण वालों तो उच्चे हाँ। इस तो अगे चल के भगवान वाल्मीकि जी ने एक अनमोल कड़ी लिखी। आप जी ने की फरमाया भगवान वाल्मीकि जी ने कि जदों इस इंसान के पुन खत्म हो जाते हैं तो उस वेले इस जीव को मातलोक में गिरा दिता जाता है, मतलब फिर इस दुनिया में गुरमुख भेजा जाता एक खिन भी स्वर्गों में नहीं रहन देंगे। इस करके सतगुरु रविदास जी ने भी अपनी बाणी अंदर फरमाया, आप जी ने बहुत ही सुंदर उपदेश दिता गुरु प्यारिओ, गुरु साहब सानू फरमाते हैं कि राजे इंद्र समसर ग्रह आसन बिन हर भगत को होंगे लेख। सतगुरु जी बयान करते हैं कि हरि भाव परमात्मा की भगत तो बगैर मनुखा जन्म व्यर्थ चलिया जाएगा। सतगुरु कबीर साहब जी ने भी अपनी बाणी अंदर इंसान के जामे की महानता दसते हुए गुरु प्यारे फरमाया, कबीरा मानस जन्म द्रुम है होए ना बारंबार, ज्यो वन फल पाके भोए गिरे बहु न लागेगा। सतगुरु कबीर जी ने दे दसन अनुसार कि इंसान का जन्म लंब है। दूसरी अद्धी कड़ी दे विच उन्होंने फरमाया कि जिस तरह गुरमुख जंगल दे विच एक दरख्त नाल लगा होया फल पक के जमीन उपर डिग पवे तो दुनिया की कोई भी ताकत उसनू फिर उस दरख्त दे नाल वापस नहीं जुड़ सकती। इस करके मालक दे प्यारे आपां नू उस मालक की बंदगी करके उस नाल मिलण दा सुनेहा भी दिंदे हन। गुरमुखो इत्थे आके आपां थोड़ी जिही विचार विच पै गए कि सारी ही दुनिया उस मालक की बंदगी करती है। आपां देख रहे हैं कोई ना कोई उस मालक नूं किसे ना किसे तरीके नाल गुरमुखो याद जरूर करता है। जेकर उस मालक वह मालक एक है तो फिर उसकी बंदगी का ढंग भी एक ही होना चाहिए। गुरु घर ने एक जगह से फरमाया, पूजा करे सब लोग संतो मन मुख थाए न पाई, शब्द मरै मन निर्मल संतो ये पूजा थाए पाई। गुरु साहब ने की फरमाया, गुरमुख मन मुख थाए न पाई, गुरमुखो मन मुख तो भाव है मन के कह अनुसार मालक की भगती करनी जो उस मालक के घर विच प्रमाण नहीं होगी। भगती की गल करदे भगवान वाल्मीकि जी ने मुख प्रकरण स्वर्ग दे स्वर्ग दा अध्याय 16 विच जिक्र किया कि जितने दान ते तीर्थदायक साधन तीर्थदायक साधन तो भाव है गुरमुख तीर्थ उपर जाके आपां जिहड़े भी भगती दे ढंग नूं जिस नूं आपां अपने मन नाल बनाया है उसका पालन करने आप उस मार्ग न मिलाप नहीं कर सकते। मार्ग की भगती करने का ढंग भगवान वाल्मीकि जी ने दसन सार गुरमुख सब दसेगा। निर्वाण प्रकरण भगवान वाल्मीकि जी ने फरमाया कि मार्ग न मिलाप धार्मिक ग्रंथा अंदर जो बाणी लिखी हुई है उस उपर विचार करने होगा।
तीर्थ स्नान तप और दान करने नाल नहीं। गुरमुखो इत्थे एक होर सवाल पैदा हुंदा कि तप और दान नाल क्यों नहीं। भगवान वाल्मीकि जी ने अगे चल के फरमाया कि तप और दान नाल स्वर्ग प्राप्त हो सकता है पर मार्ग नाल मिलाप नहीं गुरमुख हो सकता। गुरु प्यारे फैसला बाणी का है, बाणी दस रही है कि मार्ग नाल नहीं मिल सकोगे। जेकर मन दे आके लग के उस मार्ग की भगती करोगे, इस करके जिहड़ी सच्चाई भगवान वाल्मीकि ने त्रेते युग में अपनी बाणी में वर्णन की, गुरमुखो बाद में आने वाले सारे ही पूर्ण महात्मा ने भी अपनी बाणी के अंदर उसका वर्णन किया। समय समय अनुसार लग जाता फर्क हो सकता है, पर जो सार वस्तु है वह हरेक महात्मा की तह थले एक ही आखी जा सकती। गुरबाणी अंदर तो इतों तक वर्णन मिलता है कि बिन नावै होर पूज न होई परम भुली लुकाए। यह फैसला बाणी का है कि इस जिस इस जग में नाम उलंभ है गुरमुख बसै मन आए, लंभ तो भाव है भी जिसनों लभ्या नहीं जा सकता। लभांगे तो आप उस जगह तो जिथे उस वस्तु पई है, जेकर वह वस्तु बाहर है ही नहीं तो फिर वापस आप किस तरह लभ सकते हैं। बारो भाव इस दुनिया विचों सतगुरु दास महाराज जी ने एक मूर्ख शब्द अपनी बाणी अंदर गुरमुखो बहुत ही सुंदर आप जी ने सानू समझाया, चाहो शब्द दे विच बहुत ही सुंदर तरीके नाल महाराज जी ने समझाया। गुरु साहब की कहते हैं कि खोजत किंतु फिरे तेरे घट में सृजनहार, कस्तूरी मृग पास है ते ढूंढत गास फिरे। सतगुरु दास जी के दसन अनुसार वह मालिक भाव परमात्मा इस इंसान के शरीर के अंदर है। गुरमुखो जिसन भी मिलया इस शरीर के अंदरों ही मिलेगा। एक बाहर की उदाहरण लैके सतगुरु दास महाराज जी ने फरमाया कि जिस तरह कस्तूरी नाम की वस्तु हिरन की नाभी विच है पर हिरन पता नहीं, इस करके वह अपनी दौड़ उस सुगंधी को प्राप्त करने बाहर लगा है पर प्राप्त नहीं कर सकता। सरोतियो मैनू एक छोटी जी साक्षी याद आ गई, किसी माई की एक सूई गुम हो गई, सूई जिस नाल बीबियां कपड़े सीदियां हन। माई ने लभण की कोशिश की पर सूई नू लभण लई सफल नहीं हो सकी। एक भला पुरश नेड़े दी लंघ रहा सी, आखण लगा माता जी की गुम हो गया। उस बजुर्ग माई ने आख्या बेटा जी सूई गुम हो गई। उसने भी कोशिश की पर सफलता प्राप्त नहीं हो सकी। आखिर उसने बजुर्ग माई नूं पुछया माता जी ये सूई कित्थे गुम होई। कह लगी घर दे अंदर गुम हो गई। उस भले पुरश ने आख्या माता जी फिर तुसीं घर दे अंदरों लभणी सी, पता लगी बेटा जी घर दे अंदर हनेरा सी। कह लगी माई कह लगी भी घर दे अंदर हनेरा सी, इस करके बाहर सड़क उपर बिजली की रोशनी विच लभ रही। गुरु प्यारियो साड़ी आपां सारे दी भी हालत इहो ही है कि महात्मा कहते हैं मालक शरीर के अंदर, पर दुनिया के लोग कहते हैं बाहर अपने अपने धार्मिक स्थानों के अंदर। महात्मा कहते हैं दुनिया का कोई भी सरोवर पापा की मैल नहीं ला सकता। गुरमुखो दुनिया कहती है कि बाहर के सरोवर से जाके पाप लथ जाते हैं। इस करके गुरु घर ने अपनी बाणी अंदर फरमाया जपो तो एको ही नामा अवर निफल काम। गुरमुखो नाम की कमाई तो बगैर साढ़े किए गए सारे ही काम व्यर्थ हैं। सतगुरु दास महाराज जी कहते हैं कि बेगमपुरा इतने नहीं, दुनिया कहती है कि असी इस दुनिया उपर ही बेगमपुरा बना लेना है। गुरमुखो जिस तरह क्योंकि जिन्हें भी गुरु पीर पैगंबर आए उन्हों का उपदेश भी कोई है तो संदेश भी कोई है, क्योंकि असी दहरे बना लए, असी जिदा अपने अपने गुरु पीर पैगंबर बन लए
पर जे आपां उन्हां दी बाणी ते आपां विचार करिए उन्हां दा उपदेश पूर कायनात सारी दुनिया वास्ते क्योंकि वह धर्मां तों उपर उठ के उन्हें उपदेश दिता सानू भी चाहीदा है आपां ये जो धर्मां नूं एक सैट ते रख के आपां इंसान नूं अपना भरा समझिए एक दूसरे नाल आपां प्यार करिए मिल वरत के आपां रहिए। इसलिए आपां हुण आपां चलते हाँ जी हुण आपां शी मार जी उन्हां नाल चलते हाँ वो आप जी में एक आज के जो आप प्रोग्राम टॉपिक लैके आए हाँ वो दे मुताबिक वो तो टुकमा अज संतां नूं भजन सुनाउणगे। एकता टीवी नाल जुड़ बैठे प्यारी साध संगत जी आप सब संतों संतां नूं दस वरों दोवें हाथ जोड़ के जय गुरदेव धन गुरदेव। ते साध संगत जी जिस तरह रविदास महाराज की बाणी है हर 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 हरे हर सिमरत जन गए निस्तर तरे हर के नाम कबीर उजागर जन जन के काटे कागर निमित नाम दो दूध पियाया तो जग जन्म संत ने आया जन रविदास राम रंग राता त्यों गुर प्रसाद नरक ने जाता। गुरु की साजी माजी गुरु गुरु प्यारी साध संगत जी सानू महापुरशां दी गुरबाणी तो सेध लैनी चाहीदी है। महापुरश यही दसदे हन कि ऐ इंसान तू 84 लाख जून तो श्रोमणी जून है तेरा फर्ज है इस दुनिया में आके दान करना इशनान करना और उस भगवान का नाम लेना क्योंकि साध संगत जी असी आपो अपने धंधिया विच पै के ग्रिस गड्डी विच पै के उल्टे काम करते हाँ और जिन्हां कामां दा सानू अंत विच रिजल्ट माड़ा ही मिलता है। इंसान की करना चाहिए है साडा जीवन सफल किस तरह होना है ये मैं धार्मिक भजन तुहाडे सामने रखांगा। साध संगत जी प्यार दा सबूत दिओ बहुत बहुत धन्यवाद। जीवन नूं जे सफल तू करना बंदे राम नाम तू जपी जीवन नूं जे सफल तू करना बंदे राम नाम तू जपी राम नाम बंदे आए हो बाणी है सच्ची राम नाम बंदे आए हो बाणी है सच्ची रब नाल वैदा कीता सी जद बिच दुनिया दे आया है जद तो चढ़ी जवानी तूने प्रभु दा नाम भुलाया है जद तो चढ़ी जवानी तूने प्रभु दा नाम भुलाया है तू किसे को नहीं डरदा एक मैं ही करदा बैण दे मैं नाम की राम नाम बंदे आए हो बाणी है सच्ची राम नाम बंदे आए हो बाणी है सच्ची जूहा चोरी सदा तू खेडे नवियां फिल्मां देखे तू रौला रप्पा पाई जाने अरदम रहिंदा ठेके तू रौला रप्पा पाई जाने अरदम रहिंदा ठेके तू जद जेल दे अंदर जावे उत्थे बैठा तू पछतावे नाले पीहेगा चक्की राम नाम बंदे आए हो बाणी है सच्ची राम नाम बंदे आए हो बाणी है सच्ची भगत सिंह सोने दे बांगू देश दी सेवा कर लै तू नाले दुखी गरीबां दे लई अस दुखड़े जर लै तू नाले दुखी गरीबां दे लई हसस दुखड़े जर लै तू तू इक मन हो के बह जा फड़ राम नाम दा कैदा बगानी चीज ना तकी राम नाम बंदे आए हो वाणी है सच्ची राम नाम बंदे आए हो वाणी है सच्ची जे बुरे काम ने छड़ने ता नरका विच पा जाना पै जूगा जे बुरे काम ने छड़ने ता नरका विच जाना पै जूगा
चमन लाल जे नाम न जपिया फिर पछताना पै जूगा। चमन लाल जे नाम न जपिया फिर पछताना पै जूगा। तेनू शिमार है कहिंदा माया बिच फसिया रहिंदा नेकी कोई ना खट्टी। राम नाम बंदे एहो बाणी है सच्ची। राम नाम बंदे एहो बाणी है सच्ची। जीवन नू जे सफल तू करना बंदे राम नाम तू जपी। राम नाम बंदे एहो बाणी है सच्ची। राम नाम बंदे एहो बाणी है सच्ची। सो सा संग जी इस तरह सानू गुरबाणी दे नाल जुड़ के ये सानू जो मानसियम दुर्लभ मिलया है इसका फल लेना चाहिदा है। सा संग जी अगला प्रोग्राम साढ़े धर्म दर्शन दिते जी। बहुत सोहने प्यारे थोड़े बहुत सोहने सोहने विचार शुरू बाद रखे सन बड़े ही प्यारे सन। हाँ जी जिहड़ा जिस तरह कहिंदे आ असीं इस दुनिया ते किस तरह आए हाँ सानू रब ने किस तरह भेजा है कि कामां लई भेजा है। हाँ जी इस दुनिया ते हर एक ही आउंदा है जी। दुनिया ते ओह एक इंसान बन के आउंदा है मगर इत्थे आ के जिस तरह के वातावरण के विच असीं साडा जन्म हुंदा है ਸਾਨੂੰ ਉਸ ਵਾਤਾਵਰਨ ਵਿੱਚ ਆ ਜਾਂਦਾ ਹੈ। ਅਸੀਂ ਕੋਈ ਇੱਕ ਬਹੁਤ ਖੁਸ਼ਕਿਸਮਤ ਹੁੰਦੇ ਨੇ ਜਿਹਨਾਂ ਨੂੰ ਸਹੀ ਵਾਤਾਵਰਨ ਮਿਲ ਜਾਂਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੀ ਚੰਗੀ ਕੰਮ ਕਰ ਜਾਂਦੇ ਨੇ। ਉਹਨਾਂ ਨੂੰ ਜਿਹੜੀ ਸਿਹਤ ਮਿਲਦੀ ਆ ਬੜੇ ਮਹਾਨ ਬਣ ਜਾਂਦੇ ਨੇ ਦੁਨੀਆਂ ਦੇ ਵਿੱਚ ਬਹੁਤ ਕੁਛ ਛੱਡ ਜਾਂਦੇ ਨੇ ਚੰਗੇ ਕੰਮ ਕਰਕੇ ਭਲਾਈ ਦੇ ਕੰਮ ਕਰਕੇ। ਗੱਲ ਸੰਗਤ ਇਹ ਜਿੱਦਾਂ ਹੁਣ ਵੀ ਵਿੱਚ ਜ਼ਿਕਰ ਕੀਤਾ ਸ਼੍ਰੀ ਭਗਤ ਸਿੰਘ ਜੀ ਉਹਨਾਂ ਦਾ ਜੀ ਦੇਖ ਲਓ ਉਹਨਾਂ ਨੂੰ ਅੱਜ ਤੱਕ ਵੀ ਜਿੱਦਾਂ ਮੇਰੇ ਕੋਲ ਰਹਿੰਦੀ ਦੁਨੀਆਂ ਤੱਕ ਉਹਨਾਂ ਨੂੰ ਵੀ ਰੋਕ ਯਾਦ ਆ ਮੈਨੂੰ ਬਿਲਕੁਲ ਹਾਂਜੀ ਕਿਉਂਕਿ ਚੰਬੇ ਜਿੱਦਾਂ ਇੱਦਾਂ ਹੀ ਬਾਬਾ ਸਾਹਿਬ ਅੰਬੇਡਕਰ ਦੇ ਵੀ ਬਿਲਕੁਲ ਉਹਨਾਂ ਨੂੰ ਵੀ ਦੇਖ ਲਓ ਅੱਜ ਤੱਕ ਆਪਣੇ ਸਾਰੇ ਦੇਖ ਲਓ ਦੁਨੀਆਂ ਯਾਦ ਕਰਦੀ ਆ ਉਹਨੀ ਵੀ ਦੇਖ ਲਓ ਕਿਸ ਤਰ੍ਹਾਂ ਦਾ ਉਹਦੇ ਸਰਦਾਰ ਨੇ ਇੰਨਾ ਵਧੀਆ ਸਾਨੂੰ ਦੇਖ ਕੇ ਦੇ ਗਏ ਜੀ। ਅੱਛਾ ਕੁੰਦਨ ਦੂਸਰਿਆਂ ਕੁੰਦਨ ਕੁੰਦਨ ਝੁੰਗ ਜੀ ਤੁਸੀਂ ਅੱਜ ਦੇ ਜੋ ਆਪਾਂ ਟੌਪਿਕ ਲੈ ਕੇ ਆਏ ਹਾਂ ਕੀ ਕਹਿਣਾ ਚਾਹੁੰਦੇ ਅੱਜ ਦੇ ਮਾਹੌਲ ਦੇ ਮੁਤਾਬਕ। ਦੇਖੋ ਜੀ ਤੁਸੀਂ ਜਿਹੜਾ ਸ਼ੁਰੂਆਤ ਕੀਤੀ ਸੀ ਨਾ ਉਹ ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਇੱਕ ਮਾਤਾ ਦੀ ਸੂਈ ਗੁਆਚ ਗਈ ਸੀ ਦੇਖੋ ਇਸੇ ਤਰ੍ਹਾਂ ਨਾ ਇੱਕ ਇੱਕ ਇਨਸਾਨ ਬਹੁਤ ਪਰੇਸ਼ਾਨ ਸੀਗਾ ਉਹਦੇ ਇੰਨੀ ਦਿਮਾਗ ਵਿੱਚ ਪਰੇਸ਼ਾਨੀ ਸੀਗੀ ਉਹ ਨਾ ਪਤਾ ਨੀ ਕਿਤਨੇ ਮੰਦਰਾਂ ਵਿੱਚ ਜਾਂਦਾ ਉਸ ਵੇਲੇ ਗੁਰਦੁਆਰੇ ਹੈ ਨੀ ਸੀਗੇ ਬੁੱਧਾ ਦੇ ਟਾਈਮ ਦੀ ਗੱਲ ਕਰ ਰਿਹਾ ਉਹਨੇ ਕੋਈ ਮੰਦਰ ਨਹੀਂ ਛੱਡਿਆ ਤੇ ਉਹ ਬੁੱਧਾ ਕੋਲ ਪਹੁੰਚ ਗਿਆ ਤੇ ਕਹਿੰਦਾ ਜੀ ਬੁੱਧਾ ਜੀ ਵੀ ਮੈਂ ਬਹੁਤ ਪਰੇਸ਼ਾਨ ਹਾਂ ਮੇਰੀ ਟੈਨਸ਼ਨ ਇਤਨੀ ਆ ਵੀ ਚੈਨ ਨਹੀਂ ਆ ਰਹੀ ਵੀ ਮੈਨੂੰ 10-15 ਸਾਲ ਹੋਏ ਘੁੰਮਦਿਆ ਨੂੰ ਕਿਤੇ ਨੀ ਸ਼ਾਂਤੀ ਮਿਲੀ ਵੀ ਇਹਦਾ ਕੀ ਮੈਨੂੰ ਦੱਸੋ ਤੁਸੀਂ ਮੈਨੂੰ ਕਹੇ ਨੇ ਕਿ ਤੁਹਾਡੇ ਕੋਲ ਆਵਾਂ ਤੇ ਉਹ ਬੁੱਧਾ ਕਹਿੰਦਾ ਵੀ ਇੱਥੇ ਬੈਠ ਆਰਾਮ ਕਰ ਉਹਨੂੰ ਬਿਠਾਈ ਰੱਖਿਆ ਬਾਹਰ ਵਿਹੜੇ ਵਿੱਚ ਤਕਰੀਬਨ 3-4 ਘੰਟੇ ਤੇ ਸ਼ਾਮ ਦੀ ਹੋਣ ਲੱਗੀ ਤੇ ਬੁੱਧਾ ਬਾਹਰ ਆਇਆ ਤੇ ਕਹਿੰਦਾ ਯਾਰ ਮੇਰਾ ਮੋਤੀ ਗੁਆਚ ਗਿਆ ਇੱਕ ਤੇ ਉਹ ਕਹਿੰਦਾ ਅੱਛਾ ਮੋਤੀ ਗੁਆਚ ਉਹ ਲੱਭ ਪਿਆ ਉੱਥੇ ਦੇਖਣ ਨੂੰ ਆਜਾਂ ਵਿੱਚ ਕਦੀ ਕੁੰਜੇ ਕਦੀ ਕਿਤੇ ਮਤ ਬਾਹਰ ਵਾਲ ਦੇਖਣ ਹਨੇਰਾ ਪੈ ਗਿਆ ਉੱਥੇ ਬਾਹਰ ਵਾਲ ਉਹ ਦੇਖਿਆ ਹਨੇਰਾ ਹੋ ਗਿਆ ਉਹ ਫਿਰ ਅੰਦਰ ਚਲੇ ਗਏ ਕਮਰੇ ਦੇ ਹਾਂਜੀ ਤੇ ਉਹ ਬੰਦੇ ਨੇ ਸੋਚਿਆ ਯਾਰ ਅਸੀਂ ਉਹ ਮੋਤੀ ਦਾ ਲੱਭਿਆ ਨਹੀਂ ਤੇ ਉਹ ਅੰਦਰ ਲੱਭਣ ਲੱਭਿਆ ਹਾਂਜੀ ਲੱਭਦਾ ਲੱਭਦਾ ਤੇ ਕਹਿੰਦਾ ਇੱਥੇ ਦੇਖਿਆ ਸੀ ਕਹਿੰਦਾ ਨਹੀਂ ਉਹ ਬੁੱਧਾ ਕਹਿੰਦਾ ਨਹੀਂ ਦੇਖਿਆ ਉਹ ਫਿਰ ਦੇਖਦਾ ਤੇ ਉਹ ਲੱਭ ਲੈਂਦਾ
ਕਹਿੰਦਾ ਆਹ ਵੀ ਤੁਹਾਡਾ ਮੋਤੀ ਜੀ ਤੇ ਫਿਰ ਕਹਿੰਦਾ ਅੱਛਾ ਵੀ ਬਹੁਤ ਵਧੀਆ ਤੇਰਾ ਧੰਨਵਾਦ ਹੁਣ ਦੱਸ ਤੇਰੀ ਕੀ ਪ੍ਰੋਬਲਮ ਸੀ ਹਾਂਜੀ ਹਾਂਜੀ ਚੰਗ ਕਿਉਂ ਨਹੀਂ ਆ ਰਹੀ ਜੀ ਉਹ ਕਹਿੰਦਾ ਪਤਾ ਲੱਗ ਗਿਆ ਮੈਨੂੰ ਜੀ क्योंकि परमात्मा जिहड़ा कहिंदे नी गुरु आपां हुण आपां पहिलां आपां इह शब्द लिया वी खोज कित्थों किहदे ते घट में सिरजन हार कसूरी मेरे पास है गुरु दास्त नी जिन्ने भी गुरु पीर पैगंबर होए उन्हीं मतलब अंदर वाले इशारा किया गुरु प्यारे आप हम ब्रेक का टाइम हो गया आप हम ब्रेक तो बाद इस तरह आप प्रोग्राम जारी रखेंगे सारिया संगतों जय गुरुदेव जय वाल्मीकि सत श्री अकाल वेलकम ब्रेक श्रोतियो श्रोतियो आप आत्मक प्रोग्राम विचार दे विच आपां जो भी आपां श्रोतियां नाल गल कर रहे हैं वो है इंसान दे जामे बारे इस तरह आपां हुण शी मार जी उहनां नाल गल करांगे शी मार जी क्योंकि जो कि आपां नूं इंसान दा जामा मिलिया जी इहदा अक्सर मेहनत की है क्योंकि जिस वेले देख लो बच्चा जन्म लैंदा इह रोंदा इहदे बारे पता कोई तुहानूं किस करके रोंदा जिस तरह कबीर साहब दी बाणी आप जी ने सानूं समझाया सी जब हम हाय जगत में जग हसे हम रोए ऐसी करनी कर चलो हम हसे जग जग इहदे बारे की तुसीं चार अपने इहदे बारे कबीर साहब दी बाणी दसदी है सानू जी कबीरा मानस जन्म दुर्लभ है होत ना वारो वार ज्यों बन फल पक्के भुन करे बोहर न लगे डार ਜਿਸ ਤਰ੍ਹਾਂ ਤੁਸੀਂ ਪਹਿਲੇ ਜ਼ਿਕਰ ਕੀਤਾ ਤਾਂ ਕਿ ਇੱਕ ਦਰਖਤ ਦੇ ਨਾਲ ਉਹ ਫਟ ਗਿਰ ਜਾਂਦਾ ਥੱਲੇ ਤਾਂ ਉਹਨੂੰ ਦੁਬਾਰਾ ਆਪਾਂ ਜੋੜਨ ਦੀ ਕੋਸ਼ਿਸ਼ ਕਰੀਏ ਨਹੀਂ ਜੁੜਦਾ ਇਸੇ ਤਰ੍ਹਾਂ ਸਾਡਾ ਇਹ ਮਾਨਸ ਜਨਮ ਹੈ 84 ਲੱਖ ਜੂਨ ਤੋਂ ਸ਼੍ਰੋਮਣੀ ਜੂਨ ਹੈ 84 ਲੱਖ ਜੂਨ ਨੂੰ ਪਹੁੰਚ ਕੇ ਫਿਰ ਇਹ ਸਾਨੂੰ ਚੰਗੇ ਕਰਮ ਕੀਤੇ ਹੋਣ ਤਾਂ ਕਿਤੇ ਮਾਨਸ ਜਨਮ ਦੀ ਪ੍ਰਾਪਤੀ ਹੁੰਦੀ ਹੈ ਸਾਧ ਸੰਗਤ ਜੀ ਤੇ ਇਸੇ ਤਰ੍ਹਾਂ ਸਾਨੂੰ ਕਬੀਰ ਸਾਹਿਬ ਵੀ ਦੱਸਦੇ ਹਨ ਕਿ ਸਾਨੂੰ ਮਾਣ ਕਬੀਰਾ ਮਾਣ ਨਾ ਕੀਜੀਏ ਕਬੀਰਾ ਗਰਵ ਨਾ ਕੀਜੀਏ ਉੱਚਾ ਵੇਖ ਅਵਾਸ ਅਵਾਸ ਆਜ ਕਾਲ ਭੋਏ ਲੇਟਣਾ ਉੱਪਰ ਜਾਮੇ ਕਾਸ ਇਹ ਜੋ ਸੰਸਾਰ ਦੀ ਯਾਤਰਾ ਕਰਨ ਵਾਸਤੇ ਇਨਸਾਨ ਆਇਆ ਹੈ ਇਹਨੂੰ ਪਤਾ ਹੈ ਕਿ ਮੈਂ ਜਾਣਾ ਹੈ ਪਰ ਇਨਸਾਨ ਦਾ ਫਰਜ਼ ਹੈ ਕਿ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ ਜਿਹੜੇ ਕਿ ਸਾਨੂੰ ਜਾਣ ਦੇ ਮਗਰੋਂ ਵੀ ਦੁਨੀਆਂ ਜਾਣ ਦੇ ਇਹੋ ਜਿਹੇ ਕਰਮ ਕਰਨੇ ਚਾਹੀਦੇ ਹਨ ਸਾਧ ਸੰਗਤ ਜੀ ਅੱਛਾ ਜਿਸ ਤਰ੍ਹਾਂ ਸ਼ੀ ਮਾਰ ਜੀ ਹਾਂਜੀ ਦੇਖ ਲਓ ਬਾਬਾ ਸਾਹਿਬ ਆਏ ਜੀ ਦੋ ਜੀ ਬਾਬਾ ਸਾਹਿਬ ਨੇ ਵੀ ਦੇਖ ਲਓ ਪਹਿਲਾਂ ਜਿੰਨੇ ਵੀ ਗ੍ਰੰਥ ਪੜ੍ਹੇ ਇੰਨੀਆਂ ਡਿਗਰੀਆਂ ਉਹੀ ਲਈਆਂ ਉਹਨੇ ਦੇਖ ਲਓ ਸੋਚ ਵਿਚਾਰ ਕੇ ਜੋ ਸੰਵਿਧਾਨ ਲਿਖਿਆ ਜੀ ਦੇਖ ਲਓ ਉਹਨੇ ਕਿੰਨੇ ਰਾਈਟ ਦਿੱਤੇ ਆ ਜਿਹੜੇ ਕਿ ਨਹੀਂ ਸੀ ਜਿੱਦਾਂ ਹੁਣ ਸਾਡੀਆਂ ਭੈਣਾਂ ਨੂੰ ਹੋਰ ਜਿੰਨੇ ਵੀ ਭਰਾਵਾਂ ਨੂੰ ਸਾਰੇ ਨੂੰ ਇਕੁਆਲਿਟੀ ਉਹ ਰੱਖਣਾ ਚਾਹੁੰਦੇ ਸੀ ਵੀ ਜਾਣ ਕੇ ਇੱਕੋ ਜਿਸ ਤਰ੍ਹਾਂ ਕਈ ਆਪਾਂ ਇਹ ਵੀ ਗੱਲ ਕਹਾਵਤ ਹੈ ਵੀ ਐਸਾ ਚਾਹੋ ਰਾਜ ਮੈਂ ਗੁਰਦਾਸ ਮਾਨ ਕਹਿੰਦੇ ਜੋ ਮਿਲੇ ਸਾਹਮਣ ਸਮਰ ਕੋ ਆਉਂਦਾ ਛੋਟੇ ਬੜੇ ਸਭ ਸਾਂਭਰ ਸੈ ਰਵਦਾਸ ਹੈ ਪ੍ਰਸੰਗ ਜੀ ਤੇ ਤੁਸੀਂ ਆਪਾਂ ਤੁਹਾਤੋਂ ਬਾਅਦ ਚ ਸੁਣਾਂਗੇ ਕਿ ਆਪਾਂ ਬਾਬਾ ਸਾਹਿਬ ਦੇ ਤੇ ਵੀ ਤੁਹਾਤੋਂ ਆਪਾਂ ਭਜਨ ਜਰੂਰ ਸੁਣਾਂਗੇ ਜੀ ਤੇ ਹੁਣ ਆਪਾਂ ਚੱਲਦੇ ਹਾਂ ਇਹ ਕੁਲਦੀਪ ਸਿੰਘ ਬਹਿਸ ਜੀ ਵੱਲ ਕੁਲਦੀਪ ਬਹਿਸ ਜੀ ਜਿਸ ਤਰ੍ਹਾਂ ਦੇਖ ਲਓ ਜਿੰਨੇ ਵੀ ਇਸ ਸੰਸਾਰ ਤੇ ਮਹਾਂਪੁਰਖ ਆਏ ਜੀ ਆਪਾਂ ਡੀਪਲੀ ਵਿਚਾਰ ਕਰਕੇ ਦੇਖੀਏ ਉਹਨਾਂ ਦਾ ਉਪਦੇਸ਼ ਵੀ ਕੋਈ ਹੈ ਤੇ ਸੰਦੇਸ਼ ਵੀ ਕੋਈ ਹੈ ਬਿਲਕੁਲ ਅਸੀਂ ਕੀ ਕੀਤਾ ਬਾਹਰ ਤਾਂ ਅਸੀਂ ਜਾਤਾਂ ਪਾਤਾਂ ਬਣਾਈਆਂ ਸੀਆਂ ਅਸੀਂ ਮਹਾਂਪੁਰਖਾਂ ਨੂੰ ਵੀ ਜਾਤਾਂ ਪਾਤਾਂ ਦੇ ਨਾਲ ਦੇਖਦੇ ਹਾਂ ਕਿਉਂਕਿ ਉਹਨੇ ਦੇਖੋ ਖੰਡਨ ਕੀਤਾ ਹੈ ਜਿਸ ਤਰ੍ਹਾਂ ਕਿ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਕੱਲੀ ਬਾਣੀ ਨਹੀਂ ਇਕੱਤਰ ਕੀਤੀ ਸੀ ਉਹਨੇ ਅਸੀਂ ਸਮਝੇ ਨਹੀਂ ਉਹਨੇ ਜਿੰਨੇ ਵੀ ਆਪਾਂ ਜਾਤਾਂ ਪਾਤਾਂ ਦੇ ਨਾ ਖਰੇ ਲੋਕ ਸੀਗੇ ਇੱਕ ਦੂਸਰੇ ਨੂੰ ਫਰਕ ਆ ਉਹ ਵੀ ਉਹਨੇ ਦਿਲੋਂ ਇਕੱਤਰ ਕਰ ਇੰਨੀ ਦਇਆ ਇੰਨੀ ਉਹਨੀ ਕਿਰਪਾ ਕੀਤੀ ਪੰਜਵੇਂ ਪਾਤਸ਼ਾਹ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਸ ਜਿਸ ਤਰ੍ਹਾਂ ਤੁਸੀਂ ਕਿਹਾ ਨੇ ਹਰ ਇੱਕ ਧਰਮ ਦੇ ਵਿੱਚ ਜੀ ਜਿਹੜੇ ਸਾਡੇ ਹੋਏ ਨੇ ਵੱਡੇ ਵੱਡੇ ਗੁਰੂ ਨਾਨਕ ਦੇਵ ਜੀ ਲੈ ਕੇ ਜੀ ਭਗਤ ਰਵਿਦਾਸ ਜੀ ਜੀ ਕਬੀਰ ਜੀ ਬਾਕੀ ਮੈਂ ਇਸ ਗੱਲ ਦੀ ਮਾਫ਼ੀ ਮੰਗਦਾ ਮੈਂ
जानता इन्नी ज्यादा वाकिफ नहीं है, मगर उन्हीं सानू शुरू तो ही आवाज उन्हीं सानू इक्वालिटी तो शुरू की थी। जी असि सारे इको ही हाँ, सारे इको जै हैं। जी गुरु नानक देव जी ने भी पहला उदों तो भी उन्होंने भी नारी धर्म नू उन्हीं नारी नू बराबर जै बिल्कुल हाँ जी हाँ। ता इस करके यही चीज है, उन्हीं सानू धर्म नहीं धर्मी असि धर्मी तो कहते असि तो सानू धर्मी बनना चाहिए था। हाँ जी मगर उन्हीं धर्मां तो उपर उठ के इंसानियत तो इकट्ठा करने की कोशिश की थी। ਉਹ ਦੱਸਿਆ ਧਰਮਾਂ ਨੂੰ ਪਿੱਛੇ ਉਹਦੇ ਵਿੱਚ ਹਿੰਦੂ ਮੁਸਲਿਮ ਜਿਹੜੇ ਸਾਰੇ ਇੱਕੋ ਹੀ ਸੀ ਨਾ, ਧਰਮਾਂ ਤੋਂ ਅੱਗੇ ਵੱਧ ਕੇ ਸਾਨੂੰ ਸਾਰੇ ਨੂੰ ਇੱਕੋ ਨਜ਼ਰ ਨਾਲ ਦੇਖਿਆ। ਮਗਰ ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਵੀ ਸਾਨੂੰ ਸਾਡੀ ਹਿਸਟਰੀ ਗਏ ਹਾਂ ਅਸੀਂ ਉਹ ਤੋਂ ਗੁਆਚਦੇ ਜਾਂਦੇ ਰਹੇ ਹਾਂ ਨਾ, ਉਹਦੇ ਵਿੱਚ ਸਾਨੂੰ ਭਰਮਾਂ ਦੇ ਵਿੱਚ ਪੈ ਗਏ, ਕਿਸੇ ਹੋਰ ਪਾਸੇ ਪੈ ਗਏ, ਜਿਹੜੀ ਅਸਲੀ ਸੀ ਉਹ ਤੋਂ ਬਹੁਤ ਦੂਰ ਚਲੇ ਗਏ। ਉਹੀ ਹੁਣ ਅੱਜ ਵੀ ਅੱਜ ਦੇ ਇਸ ਟਾਈਮ ਦੇ ਵਿੱਚ ਵੀ ਉਹ ਜਿਹੜੀ ਇਕੁਆਲਿਟੀ ਹੈਗੀ ਆ ਬਰਾਬਰਤਾ ਸਾਡੇ ਆਪਣੇ ਦੇਸ਼ ਭਾਰਤ ਦੇ ਵਿੱਚ ਅਸੀਂ ਸਿਫਤਾ ਸਾਡੇ ਬਹੁਤ ਧੰਨਵਾਦ ਕਰਦੀ ਸਾਡਾ ਭਾਰਤ ਦੇਸ਼ ਮਹਾਨ, ਉੱਥੇ ਪੈਗੰਬਰ ਆਏ, ਜੇ ਆਏ ਉਹ ਆਏ, ਪਰ ਅਸੀਂ ਮੰਨਿਆ ਨੀ ਉਹਨਾਂ ਨੂੰ ਜੋ ਗੁਰੂ ਸਾਹਮਣਾ ਪਊਗਾ ਗੁਰੂ ਕਹਿੰਦੇ ਕਿਉਂ, ਗੁਰੂ ਦਾ ਮੀਨਿੰਗ ਹੈ ਚਾਨਣ ਦੇਣਾ। ਗੁਰੂ ਅਰਦਾਸ ਬਾਅਦ ਦੀ ਬਾਣੀ ਹੈ, ਅਸੀਂ ਕਹਿੰਦੇ ਉਹਨੂੰ ਭਾਰਤ ਵਿੱਚ ਜਿੱਦਾਂ ਤੁਸੀਂ ਹੁਣ ਸੋਰੀ ਤੁਸੀਂ ਕਿਹਾ, ਕਿਉਂਕਿ ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸੇ ਨੂੰ ਵੀ ਜਾਣ ਕੇ ਉਹਨੇ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ। ਗੁਰੂ ਸਾਹਿਬ ਤਾਂ ਇੱਥੇ ਨੀਚਾਂ ਦਰ ਨੀਚਾਂ ਦੀ ਚੁਆਤੀ ਸੀ, ਤੁਹਾਨੂੰ ਪਤਾ ਹੀ ਇਸ ਗੱਲ ਦਾ, ਪਹਿਲੀ ਪਾਤਸ਼ਾਹ ਜੀ ਵੀ ਅਸੀਂ ਕਿ ਜਿਹੜਾ ਨਾ ਗੁਰੂ ਹੁੰਦਾ ਦੇਖ ਲਓ, ਅਸੀਂ ਪਤਾ ਨਹੀਂ ਕਾਹਦੇ ਸਾਡੇ ਮਨ ਦੇ ਵਿੱਚ ਬੈਠੀ ਹੋ ਗੱਲ, ਕਿਸੇ ਨੇ ਆਪਣੇ ਆਪ ਨੂੰ ਗੁਰਮੁਖੋ ਬਾਣੀ ਵਿੱਚ ਗੁਰੂ ਨਹੀਂ ਕਿਹਾ। ਗੁਰੂ ਦਾ ਮੇਨ ਆਪਾਂ ਸਾਨੂੰ ਗੁਰੂ ਤੋਂ ਗਿਆਨ ਲੈਣਾ, ਜਿਸ ਤਰ੍ਹਾਂ ਆਪਾਂ ਟੀਚਰ ਹੈ ਆਪਣੇ ਬੱਚਿਆਂ ਦਾ ਉਹ ਗੁਰੂ ਹੋ ਗਿਆ, ਕਹਿੰਦੇ ਨੇ ਆਪਾਂ ਸਾਡਾ ਗੁਰੂ ਆ। ਫਿਰ ਦੇਖ ਲਓ ਪਹਿਲਾਂ ਨਰਸਰੀ ਵਿੱਚ ਬੱਚਾ ਜਾਂਦਾ, ਹੌਲੀ ਹੌਲੀ ਉੱਥੋਂ ਵੀ ਉਹ ਟ੍ਰੇਨਿੰਗ ਲੈਂਦਾ, ਫਿਰ ਗਾਹਾਂ ਤੇ ਗਾਹਾਂ ਦੇਖ ਲਓ ਕਾਲਜਾਂ ਵਿੱਚ ਜਾਂਦਾ, ਯੂਨੀਵਰਸਿਟੀਆਂ ਵਿੱਚ ਜਾਂਦਾ, ਫਿਰ ਜਾ ਕੇ ਕਿਤੇ ਉਹ ਡਿਗਰੀ ਹਾਸਲ ਕਰਦਾ। ਕਿਉਂਕਿ ਗੁਰੂ ਰਵਿਦਾਸ ਬਾਰੇ ਸਾਨੂੰ ਸੁਣਿਆ ਕਹਿੰਦੇ ਗੁਰੂ ਗਿਆਨ ਦੀਕ ਦੀਆ ਬਾਤੀ ਦੇਈ ਜਲਾਏ, ਰਵਿਦਾਸ ਹਰ ਭਗਤੀ ਕਾਰਨੇ ਜਨ ਮਨ ਬਰਮਾਏ। ਕਹਿੰਦੇ ਗੁਰੂ ਨੇ ਸਾਨੂੰ ਗਿਆਨ ਦਾ ਦੀਵਾ ਦਿੱਤਾ, ਮਤਲਬ ਕੀ ਅੰਦਰਲਾ ਗਿਆਨ ਦੇ ਦਿੱਤਾ ਸਾਡੇ ਅੰਦਰ ਚਾਨਣਾ, ਮਤਲਬ ਕਿ ਸਾਨੂੰ ਭੇਤ ਲੱਗ ਗਿਆ। ਕਾਹਦਾ ਭੇਤ ਲੱਗਾ? ਜਿਸ ਤਰ੍ਹਾਂ ਦੂਸਰੀ ਪਾਤਸ਼ਾਹ ਆਪਾਂ ਬਾਣੀ ਕਈ ਵਾਰ ਲਈ ਆ, ਅੱਖਾਂ ਵਾਜੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਵਾਜੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਵਾਜੋਂ ਬੋਲਣਾ ਇਹ ਜੀਵਤ ਮਾਨਾ, ਨਾਨਕ ਪਛਾਣ ਕੇ ਰੁੱਖਾ ਸਿਮਰਨ ਲੈਣਾ। ਗੁਰਮੁਖੋ ਇਸੇ ਤਰ੍ਹਾਂ ਮਹਾਤਮਾ ਬੁੱਧ ਜੀ ਨੇ ਵੀ ਉਸ ਟਾਈਮ ਤੇ ਇਹੀ ਉਪਦੇਸ਼ ਸਿਖਾ, ਕਿਉਂਕਿ ਸਾਡੇ ਵਿੱਚ ਫਰਕ ਪੈ ਗਏ। ਕੋਈ ਵੀ ਕਿਸੇ ਧਰਮ ਨੂੰ ਮੰਨਦਾ ਬਹੁਤ ਚੰਗੀ ਗੱਲ ਹੈ, ਸਾਰੇ ਧਰਮ ਧਾਰਤਾਂ ਦੇ ਯੋਗ ਹੈ, ਕੋਟ ਕੋਟ ਨਮਸਕਾਰ ਹੈ ਸਾਰੇ ਧਰਮ, ਪਰ ਥੋੜ੍ਹੀ ਸਾਨੂੰ ਸਮਝ ਦੀ ਲੋੜ ਆ ਵੀ ਧਰਮ ਸਾਨੂੰ ਸੁਣਦਾ ਪੈ। ਦੇਖੋ ਅਸੀਂ ਉਸ ਮਹਾਨ ਹਸਤੀ ਨੂੰ ਕਈ ਗੁਰੂ ਕਹਿਣ ਤੋਂ ਕਤਰਾਉਂਦੇ ਆ, ਕਿਉਂਕਿ ਦੇਖੋ ਰਾਜਾ ਪੀਪੇ ਨੇ ਜਿਸ ਵੇਲੇ ਸਤਿਗੁਰ ਦਾਸ ਮਾਨੇ ਕੋਲ ਨਾਮ ਦੀ ਪ੍ਰਾਪਤੀ ਕਰਕੇ ਹੋਣਾ, ਉਹਨੇ ਜਿਹੜੇ ਅੰਦਰ ਖੋਜ ਕੀਤੀ ਕੀ ਕਿਹਾ ਉੱਥੇ, ਬੜੀ ਹੈਰਾਨੀ ਦੀ ਗੱਲ ਹੈ, ਪੰਜਵੀਂ ਪਾਤਸ਼ਾਹ ਨੇ ਉਹਦਾ ਸ਼ਬਦ ਵੀ ਉਹਨਾਂ ਨੇ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ, ਉਹਨਾਂ ਦੇ ਸੇਵਕ ਦੀ ਬਾਣੀ ਹੈ। ਦੇਖੋ ਅਸੀਂ ਗੁਰੂ ਕਹਿਣ ਤੋਂ ਕਤਰਾਉਂਦੇ ਕਿਉਂ, ਗੁਰਮੁਖੋ ਪ੍ਰਚਾਰ ਕਰਨ ਦੀ ਲੋੜ ਹੈ, ਕਿਉਂਕਿ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਕੀ ਫਰਮਾਇਆ ਰਾਜੇ ਪੀਪੇ ਨੇ, ਕਿਹਾ ਜੋ ਬ੍ਰਹਿ ਮੰਡੇ ਸੋਈ ਪਿੰਡੇ, ਪਿੰਡ ਕਿਆ ਸਰੀਰ ਨੂੰ, ਅੰਦਰ ਵਾਲੇ ਇਸ਼ਾਰਾ ਉਹਨਾਂ ਵੀ ਕਹਿੰਦਾ ਜੋ ਬ੍ਰਹਿ ਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਪੀਪਾ ਪਰਮ ਤੱਤ ਹੈ ਸਤਿਗੁਰੋ ਕਹਿੰਦਾ। ਕਹਿੰਦਾ ਸਤਿਗੁਰ ਤੋਂ ਬਗੈਰ ਮੈਂ ਉਸ ਮਾਲਕ ਦੇ ਨਾਲ ਮਿਲਾਪ ਨਹੀਂ ਕਰ ਸਕਿਆ, ਅੰਦਰ ਉਸ ਸ਼ਬਦ ਦੇ ਨਾਲ ਜੁੜ ਨਹੀਂ ਸਕਿਆ, ਉਹਦੇ ਜੋਤ ਨਹੀਂ, ਉਹ ਜੋਤ ਦੇ ਦਰਸ਼ਨ ਕੀਤੇ। ਗੁਰੂ ਸਾਹਿਬ ਕੀ ਸਮਝਾਇਆ ਸੀ ਸਤਿਗੁਰਦਾਸ ਮਾਨੇ, ਕਹਿੰਦੇ ਅੰਤਰ ਦੀਆ ਜਗ ਮਗ ਜਰੀ, ਬਿਨ ਬਾਤੀ ਬਿਨ ਤੇਲ, ਸੁਰਤ ਸਾਧਕਾ ਰਹੀਏ ਮੈਂ ਕਹਿੰਦੇ ਦੇਖ ਕੀ ਅੱਗੇ ਖੀਏ। ਉਹ ਕਹਿੰਦੇ ਭਾਈ ਤੇਰੇ ਅੰਦਰ ਤੂੰ ਆਪਣੇ ਜਿਹੜਾ ਖਿਆਲ ਹੈ ਇਹਨੂੰ ਅੰਦਰ ਲੈ ਜਾ। ਬੁੱਧ ਦਾ ਵੀ ਉਹੀ ਉਪਦੇਸ਼ ਸੀਗਾ,
ਜੋਤ ਦੇ ਦਰਸ਼ਨ ਕੀਤੇ ਉਹੀ ਲੋਕਾਂ ਨੂੰ ਸਮਝਾਉਂਦਾ ਸੀ ਕਿਉਂਕਿ ਜਿਹੜੇ ਬਾਹਰ ਮੁਖੀ ਕਰਮਕਾਂਡ ਦੇ ਵਿੱਚ ਲੋਕ ਫਸੇ ਉਹ ਵਿਰੋਧਤਾ ਕਰਨ ਲੱਗ ਪੈਂਦੇ ਕਿਉਂਕਿ ਉਹਨਾਂ ਦੇ ਪੇਟ ਤੇ ਲੱਤ ਵੱਜਦੀ ਹੈ। ਅਸੀਂ ਮਹਾਂਪੁਰਖ ਜਿੱਦਾਂ ਆਪਣੇ ਕੁਲਦੀਪ ਸਿੰਘ ਹੁਣੇ ਸਾਨੂੰ ਦੱਸਿਆ ਵੀ ਅਸੀਂ ਉਹਨਾਂ ਦੇ ਉਪਦੇਸ਼ ਨੂੰ ਭੁੱਲ ਜਾਂਦੇ ਹਾਂ, ਜਿੰਨੇ ਵੀ ਗੁਰੂ ਪੀਰ ਪੈਗੰਬਰ ਆਏ ਆ ਉਹਨੇ ਸਾਨੂੰ ਰਸਤਾ ਸਿੱਧਾ ਦੱਸਿਆ, ਲੇਕਿਨ ਅਸੀਂ ਕਹਿੰਦੇ ਹੁੰਦੇ ਆਪਾਂ ਟੇਢੇ ਟੇਢੇ ਚੱਲਦੇ ਹਾਂ, ਆਪਾਂ ਹੋਰ ਪਾਸੇ ਚੱਲਦਾ ਹੈ। ਸਮਝ ਦੀ ਗੱਲ ਹੈ, ਉਹਨੂੰ ਕਿਹਾ ਜੀ ਜੋਗਰਾ ਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾ ਲਓ। ਉਹ ਭਾਈ ਅੰਦਰੋਂ ਖੋਜ ਫਿਰ ਦੇਖ, ਪਹਿਲੀ ਪਾਤਸ਼ਾਹ ਨੇ ਉਹੀ ਕਿਹਾ ਸੀਗਾ, ਅੰਦਰ ਇਸ਼ਾਰਾ ਕੀਤਾ, ਕਬੀਰ ਸਾਹਿਬ ਨੇ ਵੀ ਅੰਦਰ, ਜਿੰਨੇ ਵੀ ਗੁਰੂ ਪੀਰ ਪੈਗੰਬਰ ਨੇ ਕਮੀ ਨਹੀਂ ਛੱਡੀ, ਕਮੀਆਂ ਰਹਿ ਗਈਆਂ ਮੇਰੇ ਵਰਗਿਆਂ ਵਿੱਚ, ਸਾਡੇ ਵਰਗਿਆਂ ਵਿੱਚ, ਅਸੀਂ ਉਹਨਾਂ ਦੇ ਦੇਸ਼ ਨੂੰ ਅਪਣਾਇਆ। ਹਾਂਜੀ ਕੁੰਦਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਦੇਖੋ, ਗੁਰੂ ਰਵਿਦਾਸ ਜੀ ਦੀ ਬਾਣੀ ਜੀ ਔਰ ਆਪਣੇ ਛੀਮਾਰ ਜੀ ਬਹੁਤ ਵਧੀਆ ਸਾਨੂੰ ਟੌਪਿਕ ਸ਼ੁਰੂ ਕੀਤਾ ਹੈਗਾ ਜੀ, ਔਰ ਗੱਲ ਕਰਦੇ ਗੁਰੂ ਦੀ ਜੀ, ਮੇਰੇ ਹਿਸਾਬ ਨਾਲ ਸਾਨੂੰ ਜੋ ਸਿਖਾਇਆ ਗਿਆ, ਜੋ ਬੱਚੇ ਸੀਗੇ ਅਸੀਂ ਸਕੂਲੇ ਜਾ ਕੇ, ਵੀ ਸਾਡਾ ਗੁਰੂ ਕੌਣ ਹੈਗਾ, ਉਹ ਹੈਗਾ ਸਾਡਾ ਸਕੂਲ ਦਾ ਟੀਚਰ ਜੀ, ਪੈਰ ਪੈਰ ਤੇ ਬਣਾਉਣਾ ਪੈਂਦਾ। ਮੈਂ ਤਾਂ ਉਹੀ ਮੰਨਦਾ ਜੀ ਕਿ ਜਿਹੜਾ ਸਾਨੂੰ ਸਿੱਖਿਆ ਦਿੰਦਾ ਜੀ, ਔਰ ਪਹਿਲੇ ਸਾਡੇ ਮਾਤਾ ਪਿਤਾ, ਪਹਿਲੇ ਮਾਤਾ ਪਿਤਾ, ਮਾਤਾ ਪਿਤਾ ਸੀ ਹੁੰਦਾ, ਜੇ ਤੁਸੀਂ ਗੁਰੂ ਨੂੰ ਨਹੀਂ ਮੰਨਦੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਨਹੀਂ ਮੰਨਦੇ ਜੀ, ਠੀਕ ਹੈ ਨਾ ਜੀ। ਇਹ ਤਾਂ ਜਾਣ ਕੇ ਮੈਂ ਜੀ ਆਪਣੀ ਐਕਸਪੀਰੀਅੰਸ ਦੀ ਗੱਲ ਕਰ ਰਿਹਾ ਜੀ, ਔਰ ਆਪਣਾ ਜਿਹੜਾ ਸਮਾਜ ਹੈਗਾ ਇਹ ਇਸਲਾ ਬੰਦ ਹੋਇਆ ਹੈਗਾ ਜੀ, ਸਾਰਿਆਂ ਨੇ ਆਪਣੇ ਆਪਣੇ ਰਸਤੇ ਚੁਣੇ ਜੀ, ਜਿੱਦਾਂ ਤੁਸੀਂ ਬਾਬਾ ਸਾਹਿਬ ਦੀ ਗੱਲ ਕੀਤੀ, ਉਹਨਾਂ ਸਾਰਿਆਂ ਨੂੰ ਬਰਾਬਰ ਹੱਕ ਦਿੱਤੇ ਜੀ, ਪਰ ਲੇਕਿਨ ਅਸੀਂ ਉਸਦਾ ਫਾਇਦਾ ਲੈ ਨਹੀਂ ਸਕੇ ਜੀ, ਕਿਉਂਕਿ ਅਸੀਂ ਆਪਣੇ ਹੱਕਾਂ ਨੂੰ ਲਾਗੂ ਕਰਾ ਨਹੀਂ ਸਕੇ ਜੀ, ਕਿਉਂਕਿ ਸਾਡੀ ਏਕਤਾ ਹੈ ਨੀ ਜੀ, ਜਿਸੇ ਕਰਕੇ ਅਸੀਂ ਏਕਤਾ ਟੀਮ ਵਿੱਚ ਬੈਠੇ ਹੈਗੇ ਹਾਂ, ਵੀ ਆਪਣੀ ਏਕਤਾ ਕਿਉਂ ਨਹੀਂ ਹੋ ਰਹੀ, ਕਿੱਦਾਂ ਹੋ ਸਕਦੀ ਹੈ ਜੀ, ਇਹ ਤੇ ਆਪਾਂ ਗਾਹਾਂ ਟੌਪ ਰੱਖਾਂਗੇ, ਗਾਹਾਂ ਟੌਪ ਰੱਖਣ ਦੀ ਲੋੜ ਨਹੀਂ, ਕਿਉਂਕਿ ਦੇਖੋ ਏਕਤਾ ਅੰਡਰਸਟੈਂਡ ਦੀ ਗੱਲ ਹੈ ਜੀ, ਆਪਾਂ ਇਹ ਦੇਖੋ ਆਪਾਂ ਇਹ ਤਾਂ ਸਮਝਦੇ ਵੀ ਉਹ ਪਰਮ ਪਿਤਾ ਸਾਡਾ ਪਰਮਾਤਮਾ ਹੈ, ਕੁਦਰਤ ਜੀ ਹਾਂਜੀ ਪਰਮ ਪਿਤਾ ਸਾਡਾ ਪਰਮਾਤਮਾ ਆ, ਅਸੀਂ ਉਹਦੇ ਬੱਚੇ ਹਾਂ, ਕਿ ਜੇ ਅਸੀਂ ਮਤਲਬ ਦੂਸਰੇ ਨੂੰ ਆਪਣਾ ਭਰਾ ਨਾ ਸਮਝਾਂਗੇ, ਇਹਦਾ ਮਤਲਬ ਸਾਨੂੰ ਪਰਮਾਤਮਾ ਨੂੰ ਪਿਤਾ ਕਹਿਣ ਦਾ ਥੋੜਾ ਅਧਿਕਾਰ ਹੈ, ਥੋੜੀ ਵਿਚਾਰ ਕਰਨ ਦੀ ਲੋੜ ਹੈ। ਦੇਖੋ ਕਿਉਂਕਿ ਇੱਕ ਪਿਤਾ ਇੱਕ ਸਿਆ ਬਾਪ, ਗੁਰੂ ਸਾਹਿਬਾਂ ਨੇ ਸਾਨੂੰ ਕਿੰਨਾ ਸਮਝਾਇਆ, ਬੜਾ ਸੁੰਦਰ ਤਰੀਕੇ ਨਾਲ ਉਹਨੇ ਕਮੀ ਨਹੀਂ ਛੱਡੀ। ਦੇਖੋ ਮੈਂ ਇੱਕ ਗੱਲ ਹਾਈਲਾਈਟ ਕਰਨਾ ਚਾਹੁੰਦਾ, ਹਾਂਜੀ ਅਸੀਂ ਨਾ ਇੱਕ ਦੂਸਰੇ ਦੇ ਧਰਮ ਨੂੰ ਸਮਝੇ ਨੇਗੇ, ਉਹ ਸਮਝਣਾ ਚਾਹੁੰਦੇ ਵੀ ਨੇਗੇ ਜੀ, ਅਸੀਂ ਸਾਰੇ ਕਹਿੰਦੇ ਵੀ ਜਿਹੜਾ ਸਾਡਾ ਧਰਮ ਆ ਉਹੀ ਆ ਜੀ, ਹੱਥੇ ਵਿਚਨ ਪੈ ਕੇ ਨਾ ਜੀ ਇਤਨੇ ਰੂਪ ਬਣੇ ਹੈਗੇ ਆ, ਪਰ ਤੁਸੀਂ ਗੁਰੂ ਦੀ ਗੱਲ ਕਰਦੇ ਸੀ ਜੀ, ਹਾਂਜੀ ਹੁਣ ਜਿਹੜੇ ਗੁਰੂ ਦੋ ਤਰ੍ਹਾਂ ਦੇ ਹੁੰਦੇ ਆ ਜੀ, ਇੱਕ ਤਾਂ ਆਪਣਾ ਟੀਚਰ ਹੋ ਗਿਆ ਜੀ, ਇੱਕ ਸਾਡਾ ਧਾਰਮਿਕ ਗੁਰੂ ਹੋ ਗਿਆ, ਹਾਂਜੀ ਹਾਂਜੀ ਬਿਲਕੁਲ ਸਹੀ। ਹੁਣ ਹੁਣ ਜਿੱਦਾਂ ਭਾਈ ਹੋਣੀ ਗੱਲ ਕੀਤੀ, ਗੁੱਸਾ ਨਾ ਕਰਨਾ ਪਲੀਜ਼, ਇਹ ਕਿਉਂਕਿ ਇਹ ਹੁਣ ਮੈਂ ਬਹੁਤ ਦੇਰ ਦਾ ਸੁਣ ਹੁਣ ਵੀ ਸੁਣਿਆ ਵੀ ਗੁਰੂ ਕਬੀਰ ਗੁਰੂ ਕਹੇ ਗੁਰੂ ਲੋਕ ਸਾਰੇ ਗੁਰੂ ਜੀ, ਇੱਕ ਲਫ਼ਜ਼ ਆਇਆ ਸੀਗਾ ਭਗਤ, ਭਗਤ ਜੀ ਹੁਣ ਜਾਂ ਭਗਤ ਦਾ ਕੀ ਕੰਮ ਹੁੰਦਾ, ਭਗਤੀ ਕਰਦਾ ਰਹਿੰਦਾ ਸੀ, ਦੇਖੋ ਜੋ ਹੁਣ ਬਾਣੀ ਜਿਹੜੀ ਹੈ ਨਾ, ਬਾਣੀ ਵਿੱਚ ਨਾ ਤਾਂ ਕੋਈ ਜਾਤ ਪਾਤ ਬਾਰੇ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਬਾਣੀ ਗੁਰੂ ਗੁਰੂ ਹੈ ਬਾਣੀ, ਇਹ ਤੇ ਬਾਣੀ ਅਮਰਤ ਸਾਰੇ ਜੀ, ਬਾਣੀ ਕਰੇ ਗਾਣੀ ਬਾਣੀ ਕੈ ਸੇਵ ਜਨ ਮਾਨ, ਸੇਵ ਜਨ ਮਾਨ ਪ੍ਰਤੱਖ ਗੁਰੂ ਨਸਤਾ, ਇਹ ਤੇ ਆਪਾਂ ਬਾਅਦ ਦੀ ਗੱਲ ਕਰਦੇ ਹਾਂ, ਆਪਣੇ ਚੰਗਲਾਂ ਜ਼ਰੂਰ ਕਰਾਂਗੇ ਤੇ ਵੀ ਆਪਾਂ ਵਿਚਾਰ ਕਰਾਂਗੇ, ਕਿਉਂਕਿ ਇੱਕ ਮਿੰਟ ਮੈਂ ਦੱਸਾਂ, ਇੱਕ ਮਿੰਟ ਹਾਂ ਜੀ, ਕੁਝ ਕਹਿਣਾ ਚਾਹੁੰਦੇ ਆਪਣੇ ਭਾਈ ਕੁਲਦੀਪ ਸਿੰਘ ਮੈਂ ਜੀ, ਹਾਂ ਜੀ ਜੀ, ਅਸੀਂ ਜਿਸ ਤਰ੍ਹਾਂ ਹਮ ਸਾਡੇ ਮੇਰੇ ਦੋਸਤ ਜੀ ਕਰਦੇ ਗੁਰੂ ਜੀ ਦੀ ਗੁਰੂ ਦੀ ਗੱਲ ਕਰ ਰਹੇ ਨਾ ਜੀ, ਬਿਲਕੁਲ ਗੁਰੂ ਟੀਚਰ ਹੈ ਸਾਡਾ ਜੀ ਜੀ, ਗੁਰੂ ਦੀ ਅਸੀਂ ਬਹੁਤ ਇੱਜ਼ਤ ਕਰਦੇ ਹਾਂ, ਇੱਥੋਂ ਤੱਕ ਕਿ ਕਿਉਂਕਿ ਗੁਰੂ ਤੋਂ ਸਾਨੂੰ ਗੁਰੂ ਤੋਂ ਸਿੱਖਿਆ ਮਿਲਦੀ ਹੈ ਨਾ, ਬਿਲਕੁਲ ਸਹੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਰਵਿਦਾਸ ਜੀ ਨੇ ਵੀ ਉਹਨੇ ਸਾਨੂੰ ਸਿੱਖਿਆ ਦਿੱਤੀ ਨਾ ਜੀ, ਅਸੀਂ ਉਹਨਾਂ ਦੇ ਸਿੱਖ ਸੀ ਜੀ, ਸਿੱਖ ਦਾ ਮਤਲਬ ਵੀ ਸਟੂਡੈਂਟ ਜਾਂ ਵਿਦਿਆਰਥੀ, ਬਿਲਕੁਲ ਜੀ ਸਹੀ, ਮਗਰ ਉਹਨੂੰ ਅਸੀਂ ਸਿੱਖੀ ਦਾ ਨਾਮ ਦਿੱਤਾ ਜੀ, ਮਗਰ ਸਿੱਖਿਆ ਨਹੀਂ ਹੈਗਾ ਕੁਛ ਵੀ, ਬਿਲਕੁਲ ਗੱਲ ਅਖੀਰ ਦੇ ਉੱਤੇ ਮੁੜ ਕੇ ਉੱਥੇ ਆ ਜਾਂਦੀ ਆ ਜੀ, ਆਦਰ ਕਰਨਾ ਜੀ, ਸਤਿਕਾਰ ਕਰਨਾ ਜੀ, ਜਿਸ ਤੋਂ ਅਸੀਂ ਸਿੱਖਿਆ ਲੈ ਰਹੇ ਹਾਂ ਜੀ, ਇੱਥੋਂ ਤੱਕ ਕਿ ਸਾਨੂੰ ਚੇਤਾ ਹੋ ਸਕਦਾ, ਤੁਹਾਨੂੰ ਵੀ ਚੇਤਾ ਹੋਏਗਾ ਅਗਰ ਤੁਸੀਂ
ਪੜ੍ਹੇ ਹੋ ਇੰਡੀਆ 'ਚ ਪੜ੍ਹੇ ਜਾਂ ਇੱਥੇ ਆ ਕੇ ਪੜ੍ਹੇ ਆ ਜੀ, ਉੱਥੇ ਅਸੀਂ ਆਪਣੀ ਕਿਤਾਬ ਦੇ ਉੱਤੇ ਵੀ ਲੰਘਣਾ ਮਾੜਾ ਸਮਝਦੇ ਹੁੰਦੇ ਸੀਗੇ ਜੀ, ਕਿਉਂਕਿ ਉੱਥੋਂ ਅਸੀਂ ਸਿੱਖਿਆ ਲੈਣੀ ਆ। ਇਹ ਚੀਜ਼ਾਂ ਕਿ ਗੁਰੂ ਨੇ ਉਹਤੋਂ ਸਿੱਖਿਆ ਲਾਓ। ਹੁਣ ਅਸੀਂ ਉਹਤੋਂ ਬਾਅਦ ਉੱਥੋਂ ਸਿੱਖਿਆ ਲੈ ਕੇ ਸਕੂਲ ਤੋਂ ਛੋਟੇ ਸਕੂਲ ਤੋਂ ਵੱਡੇ ਸਕੂਲ ਲੈ ਕੇ ਲੋਕ ਯੂਨੀਵਰਸਿਟੀ ਤੇ ਜਾ ਕੇ ਉਹ ਕਿੱਡੇ ਕਿੱਡੇ ਸਾਇੰਟਿਸਟ ਬਣ ਜਾਂਦੇ ਨੇ ਦੁਨੀਆਂ ਦੇ ਆਪਣੇ। ਉਹ ਉਹੀ ਸਿੱਖਿਆ ਹੈ, ਉਹ ਗੁਰੂ ਦੀ ਸਿੱਖਿਆ। ਦੂਸਰੇ ਪਾਸੇ ਗੁਰੂ ਨੇ ਸਾਨੂੰ ਇਹ ਸਿੱਖਿਆ ਤੁਹਾਡੇ ਅੰਦਰ ਹੀ ਆ ਸਭ ਕੁਛ, ਇਹਦੇ ਵਿੱਚੋਂ ਕਰ ਲਓ। ਇੱਕੋ ਜਿਹੇ ਸਾਰੇ ਇੱਕੋ ਜਿਹੇ ਆ, ਸੀ ਆਪਣੇ ਕੋਲ ਇਹ ਚੀਜ਼ ਹੈਗੀ ਆ, ਮਗਰ ਜਦ ਅਸੀਂ ਇਸੇ ਭਰਮਾਂ ਦੇ ਵਿੱਚ ਵੱਡੇ ਜਾਂਦੇ ਆ, ਅਸੀਂ ਗਲਤ ਰਸਤੇ ਚਲੇ ਜਾਂਦੇ ਆ, ਇਸ ਤੋਂ ਅਸੀਂ ਬਹੁਤ ਦੂਰ ਚਲੇ ਜਾਂਦੇ। ਦੇਖੋ ਜੀ ਕਦੀ ਬੈਸ ਜੀ, ਜੇ ਆਪਾਂ ਵਿਚਾਰ ਕਰੀਏ, ਗੁਰੂ ਸਾਹਿਬ ਨੇ ਪਹਿਲੀ ਪਾਤਸ਼ਾਹੀ ਨੇ ਸਾਨੂੰ ਸਮਝਾਇਆ ਸੀ ਅਸੀਂ ਮੰਨਣਾ ਨਾ ਮੰਨਣਾ ਇਹ ਸਾਡੇ, ਜੇ ਮੰਨਾਂਗੇ ਤਾਂ ਚੰਗੇ ਰਹਾਂਗੇ, ਕਿਉਂਕਿ ਰੱਬ ਦੀਆਂ ਗੱਲਾਂ ਪਰਮਾਤਮਾ ਆਏ ਖੁਦ ਸ਼ਬਦ ਸਰੂਪ ਦੇ ਵਿੱਚ ਮਹਾਤਮਾ ਆ ਕੇ ਦਿੰਦੇ ਆ। ਉਹਨੇ ਕੀ ਸਮਝਾਇਆ ਜੀ, ਕਹਿੰਦੇ ਬਿਨ ਸਤਿਗੁਰ ਕਿਤੇ ਨਾ ਪਾਇਓ, ਕਹਿੰਦੇ ਬਿਨ ਸਤਿਗੁਰ ਕਿਤੇ ਨਾ ਪਾਇਆ, ਕਹਿੰਦੇ ਵਿੱਚ ਸਤਿਗੁਰ ਆਪ ਰੱਖਿਆ ਕਰ ਪ੍ਰਗਟ ਆਪ ਸੁਣਾ। ਇੱਥੇ ਥੋੜੀ ਵਿਚਾਰ ਕਰਨ ਦੀ ਗੱਲ ਹੈ ਕਿ ਸਾਡਾ ਸ਼ਬਦ ਅਸੀਂ ਸਾਡਾ ਗੁਰੂ ਕੋ ਸ਼ਬਦ ਗੁਰੂ ਆ। ਜਿੰਨੇ ਵੀ ਮਹਾਤਮਾ ਆਏ ਸਿਰਫ ਇਹ ਘੋਲ ਕੇ ਬਾਹਰੋਂ ਨਹੀਂ ਕੁਛ ਪੜਾਉਂਦੇ, ਨਾ ਇਹ ਬਾਹਰ ਮੁਖੀ ਕਰਮ ਕਾਂਡ ਕਰਦੇ ਵੀ ਮੂਰਤੀਆਂ ਦੀ ਪੂਜਾ ਕਰੋ, ਇਹ ਕਰੋ, ਯੋਗ ਕਰੋ। ਮਹਾਤਮਾ ਬੁੱਧ ਦੀ ਮੈਨੂੰ ਗੱਲ ਯਾਦ ਆ ਗਈ, ਜਿਸ ਵੇਲੇ ਉਹਨਾਂ ਮੈਂ ਕਿਉਂਕਿ ਟਾਈਮ ਦੇ ਮੁਤਾਬਕ ਮੈਂ ਸ਼ੋਰਟ ਕੱਟ ਕਰਾਂਗਾ, ਉਹ ਜਿਸ ਵੇਲੇ ਗਿਆਨ ਪ੍ਰਾਪਤ ਕਰਕੇ ਨਾ ਘਰ ਆਇਆ, ਉਹਦੀ ਉਹ ਘਰੋਂ ਉਹਨਾਂ ਦੇ ਨਾਂ ਸੀਗਾ ਸ਼ਿਸ਼ੋਧਰਾ ਕੋਈ ਇੱਦਾਂ, ਸੋਰੀ ਮੈਂ ਮਾਫ਼ ਕਰਨਾ ਸ਼ਾਇਦ ਮੈਂ ਨਾ ਜੇ, ਉਹਨਾਂ ਦੀ ਜਾਣ ਕੇ ਬਾਅਦ ਘਰੋਂ ਉਹਨੇ ਕਿਹਾ ਵੀ ਤੂੰ ਕੀ ਖੱਟ ਕੇ ਖੱਟਿਆ, ਇੰਨੇ ਸੋਹਣੇ ਖਾਣੇ ਛੱਡ ਕੇ, ਇੰਨੇ ਸ਼ਾਹੀ ਬਾਤਰ ਸਭ ਕੁਛ ਛੱਡ ਕੇ, ਕਿੱਥੇ ਸਾਨੂੰ ਲੋਕਾਂ ਨੂੰ ਤੂੰ ਇਹ ਆਪਣੇ ਹੱਥੀਂ ਦਾਨ ਦਿੰਦੇ ਸੀ, ਬਾਹਰ ਜਾ ਕੇ ਤੁਸੀਂ ਇੰਨਾ ਦੁਆ ਕੀਤਾ। ਉਹ ਹੁਣ ਪਤਾ ਕੀ ਕਿਹਾ, ਬਹੁਤ ਜ਼ਬਰਦਸਤ ਗੱਲ ਕਹੀ, ਕਹਿੰਦੇ ਹਾਂ ਠੀਕ ਹੈ ਮੈਨੂੰ ਪਤਾ, ਲੇਕਿਨ ਹੈ ਨਾ ਜੋ ਮੇਰੇ ਕੋਲ ਹੈ ਅੰਦਰ, ਉਹਦਾ ਮੈਨੂੰ ਅਹਿਸਾਸ ਹੋ ਗਿਆ, ਕਿਉਂਕਿ ਅੰਦਰ ਹੀ ਆ ਤੁਹਾਡੇ ਚੀਜ਼ ਸਭ ਕੁਛ। ਬਹੁਤ ਤਕੜੀ ਗੱਲ ਕਰ ਰਹੇ ਸੀ ਉਹ, ਵੀ ਜੋ ਮੇਰੇ ਕੋਲ ਹੈ ਨਾ ਮੇਰੇ ਅੰਦਰ ਆ, ਬਾਹਰ ਨਹੀਂ ਕਿਤੇ ਵੀ, ਅੰਦਰ ਹੀ ਆ ਹਰ ਇੱਕ ਇਨਸਾਨ ਦੇ। ਇਸ ਕਰਕੇ ਹਾਂਜੀ ਆਪਾਂ ਹੁਣ ਚੱਲਦੇ ਹਾਂ ਸ਼੍ਰੀ ਮਹਾਰਾਜ ਜੀ ਪਹਿਲਾਂ। ਸ਼੍ਰੀ ਮਹਾਰਾਜ ਜੀ ਤੁਸੀਂ ਕੋਈ ਅੱਜ ਕੱਲ੍ਹ ਦੇ ਨਾ ਲਾਭ ਜਾਂ ਕੋਈ ਬਾਬਾ ਸਾਹਿਬ ਦਾ ਸੁਣਾਓ, ਸਾਨੂੰ ਭਜਨ ਸੁਣਾਓ ਕੁਝ ਇਸ ਤਰ੍ਹਾਂ। ਬਾਬਾ ਸਾਹਿਬ ਨੇ ਅੱਜ ਮੈਂ ਤੁਹਾਨੂੰ ਐਸੇ ਕਰਮ ਕਰਨੇ ਚਾਹੀਦੇ ਹਨ, ਚੰਗੇ ਕਰਮ, ਜਿਹੜਾ ਕਿ ਅਸੀਂ ਸਾਡੇ ਸੰਸਾਰ ਦੇ ਉੱਤੋਂ ਜਾਣ ਤੋਂ ਮਗਰੋਂ ਵੀ ਸਾਨੂੰ ਦੁਨੀਆਂ ਯਾਦ ਕਰੇ, ਏਦਾਂ ਦੇ ਕਰਮ ਕਰਨੇ ਚਾਹੀਦੇ ਹਨ। ਕਿਉਂਕਿ ਮੇਲਾ ਤਾਂ 2 ਦਿਨ ਦਾ ਹੈ ਸਾਧ ਸੰਗਤ ਜੀ, ਇੱਥੇ ਬੈਠ ਤਾਂ ਕਿਸੇ ਨੇ ਰਹਿਣਾ ਨਹੀਂ, ਤੇ ਇਸੇ ਕਰਕੇ ਕੋਈ ਐਸਾ ਕੰਮ ਕਰੋ ਜਿਹੜਾ ਕਿ ਤੁਹਾਨੂੰ ਮਰ ਗਏ ਦੇ ਬਾਅਦ ਵੀ ਦੁਨੀਆਂ ਯਾਦ ਕਰੇ। ਸੋ ਇਸ ਵਿਸ਼ੇ ਤੇ ਮੈਂ ਭਜਨ ਇੱਕ ਬੋਲਾਂਗਾ ਸਾਧ ਸੰਗਤ ਜੀ। ਮੈਂ ਆਪਣੇ ਘਰ ਬੰਦ ਕੀਤਾ ਆ ਤੇ ਪਿਆਰ ਦਾ ਸਬੂਤ ਦਿਓ। ਸਦਾ ਤੈ ਨਹੀਂ ਰਹਿਣਾ, ਸਦਾ ਤੈ ਨਹੀਂ ਰਹਿਣਾ, ਬੈਠ ਤੇ ਇਨਸਾਨਾ ਤੈ ਇੱਕ ਦਿਨ ਛੱਡ ਜਾਣਾ, ਤੈ ਇੱਕ ਦਿਨ ਛੱਡ ਜਾਣਾ, ਏ ਜਗਤ ਮੁਸਾਫਰ ਖਾਨਾ, ਦੁਖੀਆਂ ਦਾ ਦਿਲ ਕਿਉਂ ਦੁਖਾਵੇ, ਮੈਂ ਮੇਰੀ ਵਿੱਚ ਆ ਕੇ ਮੂਰਖਾ, ਮੈਂ ਮੇਰੀ ਵਿੱਚ ਆ ਕੇ ਤੁਰ ਗਏ ਇੱਥੋਂ ਕਾਰੂ ਵਰਗੇ, ਖਾਲੀ ਹੱਥ ਭਜਾ ਕੇ ਬੰਦਿਆ, ਖਾਲੀ ਹੱਥ ਭਜਾ ਕੇ ਮੇਲਾ 2 ਦਿਨ ਦਾ, ਮੇਲਾ 2 ਦਿਨ ਦਾ, ਆਖਰ ਨੂੰ ਛੱਡ ਜਾਣਾ, ਸਦਾ ਤੂੰ ਨਹੀਂ ਰਹਿਣਾ, ਸਦਾ ਤੂੰ ਨਹੀਂ ਰਹਿਣਾ, ਬੈਠ ਤੇ ਅਨਸਾਨਾ, ਚਾਰ ਪੇਦ ਦਾ ਜਾਣੀ ਜਿਹੜਾ ਜੋਧਾ ਰਾਵਣ ਬਾਲੀ, ਬੰਦਿਆ ਜੋਧਾ ਰਾਵਣ ਬਾਲੀ, ਮੂਸਾ ਪਕੰਬਰ ਬਲੀ ਓਲੀਏ, ਤੁਰ ਗਏ ਨੇ ਹੱਥ ਖਾਲੀ, ਬੰਦਿਆ ਤੁਰ ਗਏ ਨੇ ਹੱਥ ਖਾਲੀ, ਗੱਡੀ ਕਾਲ ਵਾਲੀ, ਗੱਡੀ ਕਾਲ ਵਾਲੀ, ਸਭਨਾਂ ਨੇ ਚੜ ਜਾਣਾ, ਸਦਾ ਤੂੰ ਨਹੀਂ ਰਹਿਣਾ, ਸਦਾ ਤੂੰ ਨਹੀਂ ਰਹਿਣਾ, ਬੈਠ ਤੇ ਅਨਸਾਨਾ, ਭਾਈਆਂ ਨਾਲੋਂ
ਸਾਧੂ ਕਬੀਰ ਮਹਾਰਾਜ ਕਹਿੰਦੇ ਆ
ਕਹਿੰਦੇ ਮੈਂ ਅਪਰਾਧੀ ਜਨਮ ਕਾ ਨਕਸਿਕ ਬਰਾ ਵਕਾਰ, ਕਹਿੰਦੇ ਤੁਮ ਦਾਤਾ ਦੁੱਖ ਬੰਜਣਾ ਮੇਰੀ ਕਦੋਂ ਸਮਾਰ। ਦੱਸੋ ਕਿਹੜੇ ਵੀ ਪਾਪ ਕੀਤੇ ਸਾਡੇ ਵਰਗੇ ਪਾਪੀਆਂ ਨੂੰ ਹੌਸਲਾ ਦਿੰਦੇ ਹੋ, ਭਾਈ ਜੇ ਕੁਛ ਹੋ ਵੀ ਗਿਆ ਆ ਜਾਓ ਫਿਰ ਇਹਦੇ ਚੰਗੇ ਪਾਸੇ ਲੱਗ ਜਾਓ ਭਾਈ, ਮਾਫੀਆ ਮਾਫੀ ਉਹਦੇ ਦਰ ਤੇ। ਹੁਣ ਆਪਾਂ ਚੱਲਦੇ ਜੀ ਕੁੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਆਹ ਬਾਣੀ ਮੈਂ ਸੁਣਿਆ ਨਾ ਜਿਹੜੀ ਜੀ, ਮੈਨੂੰ ਤਾਂ ਤੁਹਾਨੂੰ ਪਤਾ ਪੰਜਾਬੀ ਕੋਈ ਕੋਈ ਜਿੰਨਾ ਤੁਸੀਂ ਇਨਸਾਨ ਦੁਖੀ ਹੁੰਦਾ ਕਿਉਂ? ਅੱਛਾ, ਇੱਕ ਤਕੜਾ ਬੰਦਾ ਕਮਜ਼ੋਰ ਬੰਦੇ ਨੂੰ ਕੁੱਟਦਾ ਤੇ ਕਮਜ਼ੋਰ ਬੇਚਾਰਾ ਕੁੱਟ ਖਾ ਕੇ ਚੱਲ ਜਾਂਦਾ, ਦੋ ਚਾਰ ਗਾਲਾਂ ਕੱਢ ਦਿੰਦਾ ਹੋਊਗਾ ਜੀ, ਫਿਰ ਭੁੱਲ ਜਾਂਦਾ। ਪਰ ਜਿਹੜਾ ਤਕੜਾ ਬੰਦਾ ਹੁੰਦਾ ਨਾ, ਠੀਕ ਹੈ, ਉਹ ਜਦੋਂ ਨਾ ਉਹਨੂੰ ਸਾਲ ਬਾਅਦ ਕਿਤੇ ਸਾਹਮਣੇ ਆਉਂਦਾ ਜਾਂ ਚੇਤਾ ਆਉਂਦਾ ਯਾਰ ਮੈਂ ਕਮਜ਼ੋਰ ਬੰਦੇ ਨੂੰ ਮਾਰਿਆ ਸੀ, ਜੀ ਜੀ ਜੀ, ਉਹ ਸਾਰੀ ਉਮਰ ਹੀ ਪਰੇਸ਼ਾਨ ਰਹਿੰਦਾ। ਜਦ ਉਹਨੂੰ ਯਾਦ ਆਉਂਦੀ ਨਾ ਮੈਂ ਕਮਜ਼ੋਰ, ਬਿਲਕੁਲ ਸਹੀ ਗੱਲ ਹੈ ਜੀ, ਤੇ ਉਹੀ ਗੱਲ ਨਾ ਜਿਹੜੀ ਗੱਲ ਦੀ ਤ੍ਰਿਸ਼ਨਾ ਜੀ, ਉਹ ਮਨ ਨਹੀਂ ਉਹਨਾਂ ਨੂੰ ਦੁਖੀ ਕਰਦਾ। ਦੇਖੋ ਜੀ, ਉਹੀ ਆਪਾਂ ਜਦੋਂ ਤਦ ਲੈ ਕੇ ਵੀ ਆਪਾਂ ਦੇਖੋ ਕਿਸੇ ਦੀ ਆਤਮਾ ਨੂੰ ਨਾ ਦੁਖੀ ਕਰੀਏ, ਆਪਾਂ ਦੇਖੋ ਇਸ ਦੁਨੀਆਂ ਚਲੇ ਜਾਣਾ, ਕਹਿੰਦੇ ਬੰਕੇ ਬਾਗ ਪਾਕ ਸੇ ਡੇਰੀ, ਇਹ ਤਾਂ ਹਦੋਂ ਬਸਮਗੀ ਡੇਰੀ, ਕਿਉਂਕਿ ਆਪਾਂ ਕਿਉਂ ਚ ਲੱਗੇ ਹਾਂ, ਪਤਾ ਨਹੀਂ ਕਿਹੜੇ ਵੇਲੇ ਸਾਡਾ ਨੰਬਰ ਆ ਜਾਣਾ, ਅਸੀਂ ਕਿਹੜੇ ਇੱਥੇ ਪਰਮਾਨੈਂਟ ਬੈਠੇ ਰਹਿਣਾ, ਸਿਰ ਸਾਡੇ ਭਾਈ ਭੈਣ ਭਰਾ ਮਾਤਾ ਪਿਤਾ ਸਾਡੇ ਜਾਈ ਜਾਂਦੇ ਆ, ਅਸੀਂ ਕੁਛ ਸਪੈਸ਼ਲ ਥੋੜ੍ਹਾ ਵਾ, ਦੁਨੀਆਂ ਆਪਾਂ ਦੇਖਦੇ ਹਾਂ ਜਾਂਦੀ। ਇਸ ਕਰਕੇ ਗੁਰੂ ਪਿਆਰੇ ਸਾਹਿਬ ਸੰਗਤ ਜੀ, ਕਿਉਂਕਿ ਸਮਾਂ ਵੀ ਹੋ ਗਿਆ, ਆਪਾਂ ਨੂੰ ਚਾਹੀਦਾ ਆ ਕਿ ਆਪਾਂ ਉਸ ਕੋਲ ਮਾਲਕ ਪਰਮਾਤਮਾ ਦੀ ਬੰਦਗੀ ਕਰੀਏ, ਜੋ ਗੁਰੂ ਸਾਹਿਬਾਂ ਦੀਆਂ ਬਾਣੀਆਂ ਆ ਨਾ, ਉਹਨਾਂ ਨੂੰ ਆਪਾਂ ਪੜ੍ਹ ਕੇ ਉਹਨਾਂ 'ਤੇ ਆਪਾਂ ਵਿਚਾਰ ਕਰੀਏ, ਜੋ ਗੁਰੂ ਸਾਹਿਬ ਕਹਿੰਦੇ ਆ ਔਰ ਆਪਾਂ ਉਹਨੂੰ ਮਨ ਵਿੱਚ ਬਿਠਾਲੀਏ। ਇਹ ਨਹੀਂ ਵੀ ਜਾਣ ਕੇ ਜੇ ਪੜ੍ਹਤਾ, ਜੇ ਪੜ੍ਹ ਪੜ੍ਹਾਉਣ ਦੀ ਗੱਲ ਹੁੰਦੀ, ਪਹਿਲੀ ਪਾਤਸ਼ਾਹ ਨੇ ਕਿਹਾ ਸੀ ਨਾਨਕ ਕਾ ਕੇ ਦਸਮਣਾ, ਪੜ੍ਹ ਪੜ੍ਹ ਕੇ ਜੇ ਪਾਓ, ਕਹਿੰਦੇ ਮਸੂ ਟੋਟਾਂ ਦੀ ਲੇਖਨ ਪਵਨ ਚਲਾਏ, ਤੇ ਫਿਰ ਵੀ ਤੇਰੀ ਕੀਮਤ ਪਾ ਨਾ ਪਵਾ, ਜੇ ਬੜਾ ਖਨਮ ਨਾਮ ਦੀ ਵਡਿਆਈ ਕੀਤੀ। ਇੱਥੇ ਗੁਰਬਾਣੀ ਨੇ ਹਰ ਸੋਹੀ ਰਾਹ ਛਾੜਕੇ ਜੋ ਕਰੇ ਆਣ ਕੀ ਆਸ ਤੇ ਨਿਰਦੋਜਕ ਜਾਏਂਗੇ, ਸਤ ਪੱਖ ਹੈ ਰਬਦਾਸ। ਇਸ ਲਈ ਗੁਰੂ ਨੂੰ ਪਿਆਰੇ ਸਾਧ ਸੰਗਤ ਜੀ, ਸਾਨੂੰ ਵੀ ਚਾਹੀਦਾ ਆ ਆਪਾਂ ਸਾਰੇ ਗੁਰੂ ਮਹਾਂਪੁਰਸ਼ਾਂ ਦਾ ਦਰਬਾਰ ਜੀ, ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਜੀ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੀਚਾ ਨੀਚ ਜਾਤ ਨੀਚ ਗੁਨਾ ਅਤ ਨੀਚ, ਨਾਨਕ ਤਿੰਨ ਕੇ ਸੰਗ ਸਾਥ ਵੱਡਿਆ ਸੋ ਕਰੀ। ਦਸਵੀਂ ਪਾਤਸ਼ਾਹੀ ਕਹਿੰਦੇ ਮਾਨਸ ਕੀ ਜਾਤ ਸਭ ਇੱਕ ਹੈ ਜੀ, ਇਸ ਲਈ ਪਿਆਰੇ ਸਾਧ ਸੰਗਤ ਜੀ ਨੇ ਬਹੁਤ ਉਪਦੇਸ਼ ਦਿੱਤਾ ਹੈ ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ ਚੱਲ, ਕਿਉਂਕਿ ਸਾਰੇ ਮਹਾਂਪੁਰਸ਼ਾਂ ਦਾ ਆਪਣੇ ਛੇ ਮਾਰ ਜੀ ਉਪਦੇਸ਼ ਵੀ ਕੋਈ ਸੰਦੇਸ਼ ਵੀ ਕਰੇ, ਇਸ ਲਈ ਆਪਾਂ ਉਹਨਾਂ ਦੀ ਬਾਣੀ ਪੜ੍ਹੀਏ, ਪੜ੍ਹ ਕੇ ਉੱਤੇ ਵਿਚਾਰ ਕਰੀਏ, ਤਾਂ ਕਿ ਗੁਰੂ ਕੋ ਸਾਡਾ ਲੋਕ ਹੀ ਨਹੀਂ ਪਲੋਕ ਵੀ ਸਵਾਰ ਹੋਵੇ। ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਜੈ ਵਾਲਮੀਕੀ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਬਾਬਾ।